इस वीडियो को लाइक करें, हमारे चैनल को सब्सक्राइब कर बेल आइकन जरूर प्रेस करें हमारी न्यू वीडियो सबसे पहले देखने के लिए। वेख लै सजना मेरियां गल्लां, रब दे नाल भी तेरियां गल्लां, तेरी गल दी वक्री गल ए, उंज ते तेरियां है ने बथेरियां गल्लां, गिण गिण पत्थर रोंदियां जावन, करदियां ने जद बेरियां गल्लां, जालम कंध ने राती सुन के तेरियां गल्लां, पूरे पिंड दे विच तेरियां गल्लां। अस्सलाम वालेकुम, आ गया तुहाडा यार मलिक। दोस्तों की हाल है तुहाडा? ठीक ठाक हो? अल्लाह तुहानू तुहाडे वड्डियां नू तुहाडे बच्चियां नू सेहत तंदुरुस्ती देवे जी। तो दोस्तों मेरे चैनल नू लाइक कर दिया करो, शेयर कर दिया करो, सबसक्राइब कर दिया करो। दोस्तों एक घंटे का तुसीं सिर्फ बटन दबाना हुंदा ते उहदे नाल जिहड़ा मैनू पता लग जांदा है कि मेरे पिछे दुआवां वाले किन्ने हथ ने और मेरे दोस्त जिहड़े ने उह कित्थों कित्थों मेरियां वीडियो पसंद करदे ने। काफ़ी दूरों मैनू फोन आते हैं, मैसेज आते हैं। तो तुहाडी मेहरबानी जनाब, तुसी कहते हो कि मलिक साहब तुसी बहुत अच्छे हो, तुहाडी आवाज़ बड़ी प्यारी है। तो मलिक साहब नहीं अच्छे जी, तुसी आप अच्छे हो। तुसी अच्छे हो तो तुहानू हर बंदा अच्छा लगता है। तो अल्लाह मियां तुहानू सेहत तंदुरुस्ती देवे, रिजक च बरकत पावे। तो जनाब तुसी मेरी वीडियो वेंदे रहो तो मैनू खुशियां वंडदे रहो। तुसी खुश होवोगे तो मैं भी खुश होवांगा, मेरा अल्लाह खुश होएगा। ठीक है ना जी? तो मैनू काफ़ी दोस्तों ने जनाब मैसेज किए सन। एक भाई सन, उन्होंने मैनू मैसेज किया लंदन तो, एक भाई ने मियांवाली तो, एक ने मुल्तान तो। इन तिना चारा भाइयों ने मैनू कहा जी मलिक साहब असी जिहड़ी तितरी ने अंडे देने होण तो उहदी की निशानी हुंदी है? ठीक है ना? तो साढ़े कोल तितर ने, तो वो अंडे उन्हां नूं किवें सानूं महसूस होएगा कि भई अंडे देने वालियां ने या नहीं देने वालियां? ठीक है ना? तो वो उहदे बारे अज मैं एक वीडियो बनाई है जी अपने फार्म की। तो दोस्तों जे अगर तुसीं छोटे बच्चे पाले ने ना, तो कन्फर्म जोड़ा होवे तो वो जिहड़ा वो तुसीं देखना है कि नर मादी है। जे तो नर मादी है तो फिर तो जनाब वो अंडे जरूर देगी। ठीक है ना? तो दूसरा जिहड़ा इहदा टाइम हुंदा है जी 10 to 11 months। ठीक है ना जी? 10 to 11 months का अगर तुहाडे जिहड़े छोटे बच्चे तुसीं पाले ने, अगर इन्हां दी उम्र 10 to 11 months है तो जनाब ये कन्फर्म जोड़ा वे तो फिर जरूर अंडे देगा इंशाल्लाह मेरे अल्लाह के हुक्म दे नाल। ठीक है ना जी? तो इहदी दोस्तों निशानी यह होंदी है कि इहदी जिहड़ी झोली होंदी ना पिछे, वो जनाब लमकी नज़र आएगी तुहानूं। ठीक है ना? तो फीमेल जिहड़ी है ये मोटी मोटी महसूस होएगी। ठीक है जी? ये दो निशानियां हो गई। तो तीसरी निशानी है कि ये सिर के उत्तों जोड़े वाल ने ना, वो थोड़े थोड़े झड़े झड़े नज़र आएंगे तुहानू। ठीक है ना जी? तो छाती दे और जोड़े सिर के वाल ने ये डिगे होंगे। ठीक है ना? उत्तों जगह खाली होएगी। ये तीन निशानियां हो गई जी। चौथी निशानी ये कि ये जनाब मिट्टी जी वो जगह जगह टोए मारेगी, छोटे छोटे कच्ची जगह पर ना टोए मारेगी। तो वो जनाब वो अपनी बनाने वास्ते जड़ा ना जिथे कि उन्हें अंडे देने ने उन्हें जगह जरा टोया जहा बनाएगी, तो टोया बना के कोशिश करेगी कि वो जी आराम मैं बह जावा। ठीक है ना जी? ये निशानी होएगी। तो खाण पीन जरा वो नॉर्मल हो जाएगा वह, अगे तो वह ज़्यादा खाएगी ना, तो मगर उदों ये नॉर्मल हो जाएगा। वो फिर जड़ा वो महसूस करेगी कि मैं मेरा जिसम भारा भारा हो रहा, मैं इतने बैठी रहा। ठीक है ना जी? ये चार पाँच निशानियां ने जिहड़ियां मैं तुहानू दस दित्तियां ने। तो ये दरम्यान तुसीं इहनू जनाब खुराक जिहड़ी है वह अच्छी पानी है, नहीं भी खाँदी तां वी इहनू खुराक पानी है अच्छी, तो मतलब कि तुसीं जिहदे विच विटामिन ज़्यादा होण, ठीक है, कैल्शियम ज़्यादा होवे, तो इहो जिहियां चीज़ां जिहड़ियां ने वो इहनू पानियां ने। ताकि चावल बोयल करके पा दिओ, पालक बरीक करके पा दिओ, पुदीना बरीक करके पा दिओ, तो इस तरह दीज़ा ने नरम गज़ा जी तुम इनू पानी है। तो ये फिर हल्का हल्का मूँह मरेगी ना, तो वह इनू जड़ा वो फिर कमी महसूस नहीं होएगी। ठीक है ना?
ਤੇ ਇਹ ਦੋਸਤੋ ਜਿਹੜੇ ਮੇਰੇ ਵੀਰ ਨੇ ਮੇਰੇ ਦੋਸਤ ਨੇ ਮੇਰੇ ਭਾਈ ਨੇ ਮੈਨੂੰ ਇੰਨੀ ਦੂਰੋਂ ਯਾਦ ਕੀਤਾ ਹੈ ਉਹਨਾਂ ਦਾ ਬਹੁਤ ਸ਼ੁਕਰੀਆ ਜੀ ਅੱਲਾ ਮੀਆਂ ਤੁਹਾਨੂੰ ਜਜ਼ਾ ਦੇਵੇ ਕਿ ਤੁਸੀਂ ਮੈਨੂੰ ਇਸ ਕਾਬਲ ਸਮਝਦੇ ਹੋ ਤੇ ਇਹ ਭਾਈ ਜਾਨ ਮੈਂ ਤੁਹਾਨੂੰ ਇਹਦੇ ਬਾਰੇ ਚਾਰ ਪੰਜ ਨਿਸ਼ਾਨੀਆਂ ਜਿਹੜਾ ਆਪਣੇ ਵੀਰ ਨੂੰ ਮੈਂ ਦੱਸ ਦਿੱਤੀਆਂ ਨੇ ਤੇ ਇਹ ਮੇਰੇ ਵੀਰ ਇਹਦੇ 'ਤੇ ਗੌਰ ਕਰਨਗੇ ਅਤੇ ਇਨਸ਼ਾਅੱਲਾ ਉਹ ਤੁਹਾਡੇ ਅੱਲਾ ਦੇ ਹੁਕਮ ਦੇ ਨਾਲ ਅੰਡੇ ਜ਼ਰੂਰ ਦੇਵੇਗੀ ਅਤੇ ਉਹਦੀ ਉਮਰ ਜਿਹੜੀ ਹੈ ਉਹ 9 ਤੋਂ 10 ਮਹੀਨੇ ਲਾਜ਼ਮੀ ਹੋਣੀ ਚਾਹੀਦੀ ਹੈ ਠੀਕ ਹੈ ਨਾ ਜੀ 10 ਤੋਂ 11 ਮਹੀਨੇ ਠੀਕ ਹੈ ਨਾ ਜੀ ਅਤੇ ਉਹ ਫਿਰ ਜੋੜਾ ਜਿਹੜਾ ਵੱਡਾ ਹੋਵੇਗਾ ਔਰ ਕਨਫਰਮ ਜੋੜਾ ਹੋਵੇ ਤਾਂ ਫਿਰ ਦੋਵੇਂ ਨਰ ਹੋਣਗੇ ਫਿਰ ਵੀ ਜ਼ਾਹਰ ਅੰਡੇ ਨਹੀਂ ਦੇਣਗੇ ਦੋਵੇਂ ਮਾਦੀਆਂ ਹੋਣਗੀਆਂ ਫਿਰ ਵੀ ਅੰਡੇ ਨਹੀਂ ਦੇਣਗੀਆਂ ਠੀਕ ਹੈ ਨਾ ਅਤੇ ਇਹ ਜੋੜਾ ਕਨਫਰਮ ਹੋਣਾ ਚਾਹੀਦਾ ਜਦੋਂ ਤੁਸੀਂ ਬੱਚੇ ਲੈਂਦੇ ਹੋ ਕਿਸੇ ਕੋਲੋਂ ਵੀ ਲੈਂਦੇ ਹੋ ਅਤੇ ਉਹ ਤੁਸੀਂ ਉਹਨਾਂ ਨੂੰ ਕਹਿਣਾ ਹੈ ਕਿ ਭਾਈ ਜਾਨ ਜੋੜਾ ਹੋਣਾ ਚਾਹੀਦਾ ਨਰ ਮਾਦੀ ਹੋਣੀ ਚਾਹੀਦੀ ਹੈ ਤਾਂ ਕਿ ਜਿਹੜਾ ਨਾ ਉਹ ਸਾਡੇ ਅਸੀਂ ਸ਼ੌਕ ਅਸੇ ਰੱਖਣੇ ਨੇ ਔਰ ਅੰਡੇ ਦੇਣ ਅਤੇ ਦੂਸਰਾ ਦੋਸਤੋ ਉਹਨਾਂ ਨੂੰ ਇਹ ਵੀ ਪੁੱਛਿਆ ਕਰੋ ਕਿ ਫਾਰਸੀ ਟੀਕੇ ਜਿਹੜੇ ਨੇ ਉਹ ਇਹਨਾਂ ਨੂੰ ਲੱਗੇ ਨੇ ਕਿ ਨਹੀਂ ਲੱਗੇ ਠੀਕ ਹੈ ਨਾ ਅਗਰ ਉਹ ਕਹਿੰਦੇ ਨੇ ਫਾਰਸੀ ਟੀਕੇ ਲੱਗੇ ਨੇ ਤਾਂ ਫਿਰ ਤੁਸੀਂ ਉਹ ਲਵੋ ਔਰ ਕਿਸੇ ਫਾਰਮਨ ਕੋਲੋਂ ਲਵੋ ਕਿਸੇ ਦੁਕਾਨ ਵਾਲੇ ਕੋਲੋਂ ਨਾ ਲਵੋ ਠੀਕ ਹੈ ਨਾ ਅਤੇ ਉਹ ਜਿਹੜੇ ਫਾਰਮ ਵਾਲਾ ਜਿਹੜਾ ਨਾ ਉਹ ਆਪਣਾ ਨੁਕਸਾਨ ਨਹੀਂ ਕਰ ਸਕਦਾ ਦੁਕਾਨ ਵਾਲਾ ਜਿਹੜਾ ਉਹ ਇੱਧਰੋਂ ਲੈ ਕੇ ਅਤੇ ਇੱਧਰੋਂ ਵੇਚ ਦਿੰਦਾ ਠੀਕ ਹੈ ਨਾ ਅਤੇ ਜਿਹਨੇ ਰੱਖੇ ਹੋਣਗੇ ਜਿਹਨੇ ਫਾਰਮ ਬਣਾਇਆ ਹੈਗਾ ਫਾਰਮ ਦਾ ਮਤਲਬ ਇਹ ਹੁੰਦਾ ਕਿ ਉਹਨੇ ਅੰਡੇ ਬੱਚੇ ਵੀ ਲੈਣੇ ਹੁੰਦੇ ਨੇ ਅਤੇ ਉਹ ਆਪਣਾ ਨੁਕਸਾਨ ਨਹੀਂ ਕਰ ਸਕਦਾ ਉਹ ਲਾਜ਼ਮੀ ਫਾਰਸੀ ਟੀਕੇ ਇਹਨਾਂ ਨੂੰ ਲਵਾਉਂਦਾ ਤਾਂ ਕਿ ਦੂਸਰੇ ਪਰਿੰਦੇ ਵੀ ਮਹਫੂਜ਼ ਰਹਿਣ ਗੱਲ ਸਮਝ ਗਏ ਉਹਨਾਂ ਅਤੇ ਇਹ ਜ਼ਿਆਦਾ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਵੱਡੀ ਜਗ੍ਹਾ ਤੋਂ ਲਿਆ ਕਰੋ ਮੈਨੂੰ ਅਕਸਰ ਫੋਨ ਆਉਂਦੇ ਨੇ ਕਿ ਮਲਿਕ ਸਾਹਿਬ ਅਸੀਂ ਫਲਾਣੇ ਕੋਲੋਂ ਜੋੜਾ ਲਿਆ ਸੀ ਅਤੇ ਸਰ ਉਹ ਨਰ ਜਿਹੜਾ ਉਹਦੀ ਜਿਹੜਾ ਉਹ ਹੋ ਗਿਆ ਜ਼ਾਇਆ ਹੋ ਗਿਆ ਅਤੇ ਮਾਦੀ ਜਿਹੜੀ ਹੈ ਉਹ ਬਚ ਗਈ ਹੈ ਅਤੇ ਸਾਨੂੰ ਨਰ ਚਾਹੀਦਾ ਅਤੇ ਉਹ ਮੈਂ ਫਿਰ ਉਹਨਾਂ ਨੂੰ ਕਹਿੰਦਾ ਹੁੰਦਾ ਕਿ ਜੀ ਅਸੀਂ ਜੋੜਾ ਦਿੰਦੇ ਹਾਂ ਤਾਂ ਕਿ ਉਹ ਇੱਕ ਤੁਸੀਂ ਲੈ ਕੇ ਜਾਓਗੇ ਅਗਰ ਉਹਦੇ ਕੋਲੋਂ ਜਿਸ ਤਰ੍ਹਾਂ ਹੁਣ ਨਰ ਮਰ ਗਿਆ ਅਤੇ ਉਹਦੇ 'ਚ ਉਹ ਫਿਰ ਮਾਦੀ ਨੂੰ ਜਿਹੜਾ ਨੁਕਸਾਨ ਨਾ ਹੋ ਜਾਵੇ ਜਿਹੜੀ ਮੈਂ ਤੁਹਾਨੂੰ ਦਿੱਤੀ ਇਸ ਵਜ੍ਹਾ ਤੋਂ ਜੋੜਾ ਲਵੋਗੇ ਅਤੇ ਉਹ ਫਿਰ ਸਾਨੂੰ ਤਾਂ ਪਤਾ ਨਾ ਕਿ ਅਸੀਂ ਇਹਨਾਂ ਨੂੰ ਜਿਹੜਾ ਉਹ ਡਿਵਰਮਿੰਗ ਕਰਵਾਈਏ ਪੇਟ ਦੇ ਜਿਹੜੇ ਫਾਲਤੂ ਕੀੜੇ ਹੁੰਦੇ ਨੇ ਉਹਨਾਂ ਵਾਸਤੇ ਔਰ ਇਹਨਾਂ ਨੂੰ ਫਾਰਸੀ ਟੀਕੇ ਜਿਹੜੇ ਲਵਾਏ ਨੇ ਤਾਂ ਕਿ ਇਹਨਾਂ ਦੀ ਉਮਰ ਜਿਹੜੀ ਹੈ ਉਹ ਲੰਬੀ ਹੋਵੇ ਔਰ ਇਹ ਗਰੋਥ ਕਰਨ ਔਰ ਖਾਣ ਪੀਣ ਠੀਕ ਹੈ ਨਾ ਅਤੇ ਦੋਸਤੋ ਮੇਰਾ ਵਟਸਐਪ ਨੰਬਰ ਨੋਟ ਕਰ ਲਓ ਤਾਂ ਕਿ ਕਿਸੇ ਦੋਸਤ ਨੂੰ ਵੀਰ ਨੂੰ ਮਸਲਾ ਹੋਵੇ ਕਿਸੇ ਕਿਸਮ ਦਾ ਪਰਿੰਦੇ ਦਾ ਬਾਰੇ ਪੁੱਛਣਾ ਹੋਵੇ ਜਾਨਵਰ ਦੇ ਬਾਰੇ ਪੁੱਛਣਾ ਹੋਵੇ ਕੋਈ ਕੁੱਤੇ ਦੇ ਬਾਰੇ ਪੁੱਛਣਾ ਹੋਵੇ ਕਿ ਇਹ ਮਲਿਕ ਸਾਹਿਬ ਖੁਰਾਕ ਨਹੀਂ ਖਾਂਦਾ ਜਾਂ ਇਹਨੂੰ ਇਹ ਮਸਲਾ ਹੋਵੇ ਅਤੇ ਉਹ ਜਨਾਬ ਉਹਦੇ ਬਾਰੇ ਵੀ ਫਿਰ ਮੈਂ ਤੁਹਾਨੂੰ ਜਿਹੜਾ ਦੱਸ ਦੇਵਾਂ ਕਰਾਂ ਜਿੰਨਾ ਕੁ ਮੈਨੂੰ ਅੱਲਾ ਨੇ ਇਲਮ ਦਿੱਤਾ ਜੀ ਮੈਂ ਆਪਣੇ ਫਾਰਮ ਤੋਂ ਸਿੱਖਿਆ ਆਪਣੇ ਡਾਕਟਰ ਜਿਹੜੇ ਰੱਖੇ ਨੇ ਉਹਨਾਂ ਕੋਲੋਂ ਮੈਂ ਸਿੱਖਿਆ ਤਜਰਬੇ ਦੀਆਂ ਗੱਲਾਂ ਹੁੰਦੀਆਂ ਨੇ ਉਹ ਫਿਰ ਮੈਂ ਤੁਹਾਡੇ ਤੱਕ ਸ਼ੇਅਰ ਕਰ ਦੇਵਾਂ ਕਰਾਂ ਠੀਕ ਹੈ ਨਾ ਅਤੇ ਕਾਫੀ ਦੋਸਤ ਮੇਰੇ ਕੋਲ ਪੁੱਛੇ ਨੇ ਔਰ ਅੱਲਾ ਨੇ ਬੜੇ ਫਜ਼ਲ ਕੀਤੇ ਨੇ ਉਹਨਾਂ 'ਤੇ ਬੜੇ ਉਹਨਾਂ ਦੇ ਇੱਕ ਦੋਸਤ ਸਨ ਅਤੇ ਉਹ ਜਿਹੜੇ ਨੇ ਉਹ ਵਿਚਾਰੇ ਮਿਸਤਰੀਆਂ ਦਾ ਕੰਮ ਕਰਦੇ ਸਨ ਅਤੇ ਉਹ ਜਨਾਬ ਉਹਨਾਂ ਨੇ ਫਿਰ ਮੈਨੂੰ ਕਿਹਾ ਕਿ ਮਲਿਕ ਸਾਹਿਬ ਮੈਂ ਕੀ ਰੱਖਾਂ ਅਤੇ ਜਿਹਦੇ ਵਾਸਤੇ ਮੇਰਾ ਘਰ ਦਾ ਨਿਜ਼ਾਮ ਜਿਹੜਾ ਉਹ ਬਿਹਤਰ ਹੋਵੇ ਅਤੇ ਉਹਨਾਂ ਨੂੰ ਫਿਰ ਮੈਂ ਮਸ਼ਵਰਾ ਦਿੱਤਾ ਅਤੇ ਉਹਨਾਂ ਨੇ ਜਨਾਬ ਅੱਲਾ ਦੇ ਫਜ਼ਲ ਦੇ ਨਾਲ ਉਹ ਚੀਜ਼ਾਂ ਰੱਖੀਆਂ ਔਰ ਉਹਨਾਂ ਨੂੰ ਦਿਨ ਦੁੱਗਣੀ ਅੱਲਾ ਨੇ ਅਤੇ ਰਾਤ ਚੁਗਣੀ ਤਰੱਕੀ ਦਿੱਤੀ ਹੈ ਠੀਕ ਹੈ ਨਾ ਅਤੇ ਮੈਨੂੰ ਬੜੇ ਮੇਰੇ ਲਈ ਬੜੇ ਉਹ ਬੱਚੇ ਉਹਨਾਂ ਦੀਆਂ ਬੱਚੇ ਉਹ ਆਪ ਬੜੀਆਂ ਦੁਆਵਾਂ ਦਿੰਦੇ ਨੇ ਅਤੇ ਅੱਲਾ ਮੀਆਂ ਉਹਨਾਂ ਨੂੰ ਸਿਹਤ ਤੰਦਰੁਸਤੀ ਦੇਵੇ ਅਤੇ ਤੁਸੀਂ ਵੀ ਮੇਰੇ ਨਾਲ ਮਸ਼ਵਰਾ ਕਰ ਸਕਦੇ ਹੋ ਅਤੇ ਦੋਸਤੋ ਮੇਰਾ ਵਟਸਐਪ ਨੰਬਰ ਨੋਟ ਕਰ ਲਓ 03 03 4 8 5 8 2 7 3 ਇਹ ਮੇਰਾ ਵਟਸਐਪ ਨੰਬਰ ਹੈ ਜੀ ਇਹਦੇ 'ਤੇ ਤੁਸੀਂ ਦੋਸਤ ਮੇਰੇ ਨਾਲ ਮਸ਼ਵਰਾ ਵੀ ਕਰ ਸਕਦੇ ਹੋ ਕੋਈ ਨਵੀਂ ਚੀਜ਼ ਲੈ ਕੇ ਆਓ ਅਤੇ ਜਾਂ ਤੁਸੀਂ ਉਹਦੀ ਗਰੋਥ ਦੇ ਬਾਰੇ ਪੁੱਛਣਾ ਹੋਵੇ ਅਤੇ ਉਹ ਵੀ ਤੁਸੀਂ ਪੁੱਛ ਸਕਦੇ ਹੋ ਅਤੇ ਮੇਰੇ ਕੋਲ ਵੀ ਕਾਫੀ ਦੋਸਤ ਪੁੱਛਦੇ ਸਨ ਕਿ ਮਲਿਕ ਸਾਹਿਬ ਤਿੱਤਰਾਂ ਦੇ ਬੱਚੇ ਆਉਣ ਅਤੇ ਦੱਸ ਦੇਣਾ ਮੇਰੇ ਕੋਲ ਜਨਾਬ ਬੱਚੇ ਆ ਗਏ ਨੇ ਅਤੇ ਜਿਹਨੇ ਦੋਸਤ ਨੇ ਲੈਣੇ ਹੋਣ ਮੇਰੇ ਨਾਲ ਰਾਬਤਾ ਕਰ ਸਕਦਾ ਵਟਸਐਪ ਨੰਬਰ ਮੈਂ ਤੁਹਾਨੂੰ ਲਿਖਾ ਦਿੱਤਾ ਅਤੇ ਦੁਆਵਾਂ ਦੋਸਤੋ ਮੈਨੂੰ ਵੀ ਯਾਦ ਰੱਖਣਾ ਬਹੁਤ ਸ਼ੁਕਰੀਆ ਅਸਲਾਮ ਅਲੈਕਮ ਰਹਿਮਤੁੱਲਾ